विनिंग पंजाब देख रहे दर्शकों का स्वागत है। गल करांगे विनिंग पंजाब दे प्रोग्राम भखदे मसले दे विच अज दे भखदे मसलियां दी। जी हाँ, गल करांगे अकाली दल वल्लों लए गए अज जो फैसले, जो कि सुखबीर बादल दी प्रधानगी नूं लैके जो कह लो कि अपना फैसला अकाली लीडरां वल्लों सुनाया गया, उसकी गल करांगे। गल करांगे सरकार वल्लों दित्ती जांदियां फ्री स्कीमां दे वधे रोड़े नूं लैके। गल करांगे सेहत अते सिख्या दी भलाई वास्ते जो फंड जारी किए गए ने पंजाब सरकार वालों, उन्हां दी गल करांगे। ते गल करांगे जो कांग्रेस के साबका मंत्री ने उन्हां दा एक बुरा वक्त शुरू हो चुके है, केस पै रहे ने उन्हां दे उत्ते जो भ्रष्टाचार दे, उन्हां दे उत्ते गलबात करांगे। तो मेरे नाल गलबात करन लई जुड़े ने प्रोफेसर डॉक्टर इंदिरा विर्क मैम। धन्यवाद मैम साडे नाल जुड़न दे लई। शुक्रिया दीपन, बहुत बहुत शुक्रिया बेटे, सत श्री अकाल। सत श्री अकाल मैम। मैं आप गलबात करते हैं पहले सवाल के उत्ते, जो अज का सब तो भखदा कह लो कि मसला यह है, वह है अकाली दल वालों अज एक मीटिंग की गई। मीटिंग तो बाद प्रेस कॉन्फ्रेंस के अकाली लीडर वालों अपना एक फैसला, एक फतवा पढ़ दिता गया है कि सुखबीर बादल ही अकाली दल के प्रधान सी है अते रहणगे। किवें देखदे हो इस नूं? देखो अकाली दल की जो आप गल करते हैं तो कल जो बिक्रमजीत सिंह मजीठिया नो बेल मिली आ तो उस तो बाद ही असी गल की सी इस प्रोग्राम दे विच ही जी। इसे वेले कि हुण अकाली दल दीआं सरगर्मियां तेज हो सकदियां ने क्योंकि उन्हां कोल एक बंदा जिहड़ा वा बाहुबली उन्हां दा सीगा वो वापस आ गया आ। तो उही गल होई आ कि अज ही उन्हां दी कोर कमेटी की मीटिंग सद्दी गई जिहदे विच मजीठिया साहब भी शायद वो हाजिर हुए आ और उन्होंने बड़िया तत्तियां तत्तियां गल्लां कही, खास करके वो कि जेडे बागी अकाली हो गए आ इन्हां नूं पार्टी बाहर का रस्ता विखा देगी। तो उन्हां दा ज़्यादा जिहड़ा नज़ला आ वो जगमीत सिंह बराड़ दे उत्ते आ क्योंकि बराड़ भी मनप्रीत अयाली दे नाल ही प्रधानगी संबंधी आवाज़ जां उच्ची सुर करन वाले उन्हां नेतावां विच्चों आ जिहड़े पिछले दिनी रविकरण कालों के घर भी गए मनप्रीत अयाली ते जगमीत बराड़। इन्होंने जाके भी उत्थे भी प्रोपोगंडा करन दी कोशिश कीती कि जिहड़े प्रधान आ चुंदा कमेटी अनुसार किहड़े बनने चाहिए आ वो जिहड़े आ वो गल उस तरह नहीं चल रही जिदा बनने चाहिए सी ते साथ देने की मांग की। इस तरह उन्होंने विच अपनी एक सफा बनाई जा रही सी जिहड़ी नूं देखदिआं ये जिहड़ा माहौल एक तरह नाल सुखबीर बादल ते उन्होंने परिवार के एंटी माहौल बनिया सी ते कुछ एक लोग ही आ जिहड़े अकाली दल दे नाल रह गए सी। अज उन्हां च फिर जोशो खरोश आ कि उन्होंने एक प्रेस कॉन्फ्रेंस की जिहड़ी उन्हां दी कोर कमेटी दी आ ते उन्होंने एक एक मसला जिहड़ा वो हल किया, उहदे विच एक एक मसला जिहड़ा डिस्कस किया, सवालों के जवाब दिते आ जिहदे विच उन्होंने कहा कि उस कमेटी की जिहड़ी गल करदे झूंडा कमेटी की उहदे विच सी कि जद तक अगला प्रधान नहीं चुणिया जांदा उही रहेगा प्रधान। ते कहिंदे वेखो इहदे विच की गलत हैगा कि जे उन्होंने प्रबंधकी ढांचा तोड़ के ते प्रधानगी आप रखी है ते रखनी सी टैक्नीकली रहनी है जद तक नवा प्रधान नहीं ते कोई गलती नहीं। सो उन्होंने कोई भी गलती कोई भी गिला शिकवा नहीं नज़र आ रहा, वो अज पूरे जोश के नाल जिहड़ी है ये मीटिंग जिहड़ी कॉन्फ्रेंस आ वो कर रहे प्रेस कॉन्फ्रेंस। जी मैम, जिदा आप कल गलबात की सी ना ते तुसी कहा सी कि अकाली दल तीन फाड़ हो चुके है, तुसी कहा सी ते मैं अज पुछांगा कि वो जिहड़े तीन फाड़ हो चुके सी हुण दुबारा इकट्ठा हो गया है कि हुण लगता कि हुण मजीठिया के आने ते जिस तरीके अकाली वर्करां दे विच ज़्यादा मजीठिया नूं लैके कह लो कि मजीठिया नूं ज़्यादा पसंद करते हैं, मजीठिया नाल ज़्यादा जुड़े हुए ने, कि लगता जो तीन फाड़ हो गया सी वो अज जुड़ चुके है? नहीं नहीं बिल्कुल भी नहीं, तीन फाड़ वाले नहीं तो जुड़ चुक सकते। कुछ चीज़ा इस तरह ही हैं उसे टाइम लगेगा जे टाइम दे देंगे जे देखो ये पार्टी के नेता जेडे जिन्हां दी गल कर रहे हैं जे ये हंकार च रहणगे ते हंकार नाल सीनियर्स नूं भी ट्रीट करनगे ते राजनीति दे विच इस तरह की गल कोई भी नहीं सुनदा। गल की राजनीति च कोई गल ही नहीं सुनदा, इत्थे कोई ऑफिसर किसी का नहीं हुंदा, इत्थे सिर्फ ते सिर्फ यह है कि जिहड़ा बोलेगा जिहड़ा उच्ची सुर बोलेगा लोग जिन्हों पसंद करनगे। सो तीन फड़ जो होए सी ते तीन फड़ हैगे अजे अजे कोई इन्हां दा मुक्कण दा जां इन्हां दी जिहड़ा समस्या भी खत्म नहीं होती जिवें बाकी दल जिहड़े आ बीजेपी दे विरोध च आ ते अज भी जिहड़ी इन्हां दी जिहड़ी मीटिंग दे विच गल कीती बीजेपी दे नाल उहदे विच भी कोई विरोधी सुरां नज़र नहीं आईआं, हमायती सुरां ही नज़र आईआं। सो मैनूं नहीं लगता कि अकाली दल दे जिहड़े दो फाड़ होए जां पार्टी छड के जा चुके जां पार्टी तों बाहर कीते गए आ नेता वापस आ जाणगे, अजे फिलहाल ऐसा कुछ लगता नहीं। आने वाले का समा राजनीति कोई भरोसा नहीं हुंदा, ते कहिंदे हुंदे ना डोली चढ़ी होवे तार दिंदे आ, सो इह ते डिपेंड करदा समें दा। जी मैम, अगले भखदे मसले वल वधदे आ।
साधु सिंह धर्मसोत, तृप्त बाजवा, मदन लाल जलालपुर, इन्हां साबका जो कांग्रेसी मंत्री ने इन्हां दे कह लो कि बुरे दिन आने शुरू हो गए ने, क्योंकि भ्रष्टाचार के मामले में लगातार मान सरकार इन्हां ते अपनी कार्रवाइया पाउण नूं तैयार बैठी है, किवें देखदे हो? देखो कहिंदे ने ना जिहड़ा खाऊ गाजरां उहदे ढिड च पीड़। जिन्हां ने इस कांग्रेसी राज च रज रज के गाजरां खाधियां जां माल खाधा आ ਉਹ ਨਿਕਲਣਾ ਤਾਂ ਕਿਸੇ ਨੇ ਤਾਂ ਹੈਗਾ ਹੀ ਸੀ। ਸੋ ਆਪ ਵਾਲੇ ਜਿਹੜੇ ਆ ਇਹ ਵਾਅਦਾ ਕਰਕੇ ਆਏ ਸੀ ਕਿ ਅਸੀਂ ਇਹੋ ਜਿਹੇ ਭ੍ਰਿਸ਼ਟ ਜਿਹੜੇ ਮੰਤਰੀ ਆ ਭ੍ਰਿਸ਼ਟਾਚਾਰ ਨਾਲ ਰਿਲੇਟਡ ਇਹਨਾਂ ਦੇ ਖਿਲਾਫ਼ ਕਾਰਵਾਈ ਕਰਾਂਗੇ, ਅਤੇ ਉਹ ਵਕਤ ਹੁਣ ਆ ਗਿਆ ਆ ਕਾਰਵਾਈ ਕਰਨ ਦਾ। ਅਤੇ ਪਹਿਲਾਂ ਹੀ ਜਿਵੇਂ ਧਰਮ ਸਾਧੂ ਸਿੰਘ ਧਰਮਸੋਤ ਆ, ਇੱਕ ਦੋ ਹੋਰ ਮੰਤਰੀ ਸੀ, ਉਹਨਾਂ ਤੋਂ ਬਾਅਦ ਅੱਜ ਜਲਾਲਪੁਰਾ ਜਿਹੜਾ ਉਹਨਾਂ ਦੀ ਵਾਰੀ ਇੱਕ ਆਈ ਆ ਕਿ ਉਹਨਾਂ ਦੇ ਏਰੀਏ 'ਚ ਪਟਿਆਲੇ ਦੇ ਲਾਗੇ ਆਕੜੀ ਪਿੰਡ ਦੀ ਜਿਹੜੀ ਸਰਪੰਚ ਆ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ, ਅਤੇ ਕੋਈ 12.5 ਕਰੋੜ ਰੁਪਏ ਦਾ ਜਿਹੜਾ ਉਹ ਘਪਲਾ ਜਿਹੜਾ ਉਹਨਾਂ ਦੇ ਸਿਰ 'ਤੇ ਲੱਗਦਾ ਪਿਆ। ਔਰ ਇਸ ਵੇਲੇ ਜਿਹੜੇ ਜਲਾਲਪੁਰ ਨੇ ਉਹ ਆਪ ਤਾਂ ਆਸਟ੍ਰੇਲੀਆ 'ਚ ਨੇ, ਕਿ ਉਹਨਾਂ ਨੂੰ ਇਹ ਵੀ ਹਦਾਇਤ ਕੀਤੀ ਗਈ ਆ ਕਿ ਉਹ ਆਪਣਾ ਇੰਡੀਆ ਆ ਕੇ ਪੰਜਾਬ ਪਹੁੰਚ ਕੇ ਅਤੇ ਇਸ ਵਿੱਚ ਸ਼ਾਮਿਲ ਹੋ ਕੇ ਆਪਣਾ ਪੱਖ ਜਿਹੜਾ ਉਹ ਦੱਸਣ। ਇਸੇ ਤਰ੍ਹਾਂ ਜਿਹੜੇ ਉਸ ਵੇਲੇ ਦੇ ਪੰਚਾਇਤ ਮੰਤਰੀ ਤ੍ਰਿਪਤ ਬਾਜਵਾ ਆ, ਉਹਨਾਂ ਨੇ ਵੀ ਲੰਬਾ ਅਰਸਾ ਕਾਂਗਰਸ 'ਚ ਕੰਮ ਕੀਤਾ ਔਰ ਬੜੀ ਸਾਫ ਗੋਈ ਨਾਲ ਕੀਤਾ, ਪਰ ਇਸ ਪਾਰੀ 'ਚ ਸ਼ਾਇਦ ਉਹਨਾਂ ਨੂੰ ਇਹ ਸੀ ਕਿ ਅੱਗੋਂ ਆਉਣਾ ਨਹੀਂ ਆ ਜਾਂ ਕਿਵੇਂ ਆ, ਉਹਨਾਂ ਦੇ ਉੱਤੇ ਇਲਜ਼ਾਮ ਲੱਗਣੇ ਸ਼ੁਰੂ ਹੋ ਗਏ ਸੀ। ਅਤੇ ਹੁਣ ਉਹਨਾਂ ਦੇ ਆ ਗਿਆ ਕਿ ਉਹਨਾਂ ਦੇ ਵੀ ਇਹ ਜ਼ਮੀਨ ਨੂੰ ਵੇਚਣ ਅਤੇ ਖਰੀਦੋ ਫਰੋਖਤ ਕਰਨ ਦੇ ਵਿੱਚ ਉਹਨਾਂ ਨੇ ਧਾਂਦਲੀ ਪਾਈ ਆ ਆਪਣੇ ਆਖਰੀ ਦਿਨਾਂ ਦੇ ਵਿੱਚ, ਜਦੋਂ ਸਰਕਾਰ ਜਿਹੜੀ ਆ ਸਾਰੀਆਂ ਗਤੀਵਿਧੀਆਂ ਕਰਕੇ ਬੰਦ ਕਰ ਦਿੰਦੀ ਆ, ਜਦੋਂ ਲੱਗ ਜਾਂਦਾ ਵਾ ਕੋਡ ਆਫ ਕੰਡਕਟ ਲੱਗ ਜਾਂਦਾ, ਉਸ ਤੋਂ ਬਾਅਦ ਉਹਨਾਂ ਨੇ ਕੁਛ ਇਜਾਜ਼ਤ ਦਿੱਤੀ ਆ। ਕਹਿੰਦੇ 7 ਕਰੋੜ ਦਾ ਇੱਕ ਏਕੜ ਆ ਜਿਹੜਾ ਕੇਵਲ ਅਤੇ 43 ਲੱਖ 'ਚ ਵੇਚ ਦਿੱਤਾ। ਸੋ ਇਹ ਇੱਕ ਬਹੁਤ ਵੱਡਾ ਘਪਲਾ ਜਿਹੜਾ ਇਹਨਾਂ ਦੇ ਸਿਰ 'ਤੇ 28 ਕਰੋੜ ਦੀ ਆ ਜਿਹੜੀ ਧਾਂਦਲੀ ਆ ਇਹ ਇਹਨਾਂ ਦੇ ਸਿਰ 'ਤੇ ਪੈ ਰਹੀ ਤ੍ਰਿਪਤ ਬਾਜਵਾ ਦੇ। ਸੋ ਹੌਲੀ ਹੌਲੀ ਇਹ ਜਿਹੜੇ ਆ ਇਹ ਸ਼ਿਕੰਜੇ 'ਚ ਆ ਰਹੇ ਆ, ਜਾਂ ਕਹਿ ਲਓ ਜਿਵੇਂ ਕਹਿ ਰਹੇ ਆ ਕਿ ਆਮ ਆਦਮੀ ਪਾਰਟੀ ਦੀ ਰਡਾਰ 'ਚ ਰਡਾਰ 'ਤੇ ਕਿਹੜੇ ਕਿਹੜੇ ਸੀ, ਅਤੇ ਉਹ ਹਿੱਟ ਲਿਸਟ ਦੇ ਵਾਲੇ ਜਿਹੜੇ ਅੱਗੇ ਆਉਣੇ ਸ਼ੁਰੂ ਹੋ ਗਏ ਆ। ਸੋ ਵੇਖੋ ਅੱਗੋਂ ਕਿਹਦੇ ਕਦੇ ਬਾਰੇ ਹੋਰ ਖੁਲਾਸੇ ਹੁੰਦੇ ਆ, ਜਾਂ ਇਹਨਾਂ ਨੂੰ ਜਿਹਨਾਂ ਦੇ ਖੁਲਾਸੇ ਹੋ ਚੁੱਕੇ ਆ ਇਹਨਾਂ 'ਤੇ ਕੀ ਕਾਰਵਾਈ ਹੁੰਦੀ ਆ, ਕਿ ਸਮਝੌਤਾ ਹੀ ਕਰ ਲੈਂਦੀ ਆ, ਇਹ ਡਿਪੈਂਡ ਕਰਦਾ ਹੁਣ ਸਮੇਂ 'ਤੇ। ਜੀ ਮੈਮ, ਜਿੱਦਾਂ ਆਮ ਆਦਮੀ ਪਾਰਟੀ ਸਰਕਾਰ ਕਾਂਗਰਸ ਨੂੰ ਘੇਰਦੀ ਨਜ਼ਰ ਆ ਰਹੀ ਹੈ, ਉੱਦਾਂ ਕਾਂਗਰਸ ਵੀ ਘੱਟ ਨਹੀਂ ਹੈਗੇ, ਉਹ ਵੀ ਕਹਿ ਲਓ ਕਿ ਪੁਰਾਣੇ ਸਿਆਸਤਦਾਨ ਨੇ, ਉਹਨਾਂ ਨੇ ਵੀ ਭਗਵੰਤ ਮਾਨ ਨੂੰ ਘੇਰਨਾ ਸ਼ੁਰੂ ਕਰ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਭਗਵੰਤ ਮਾਨ ਦੇ ਹਵਾਈ ਸਫ਼ਰ ਦਾ ਖਰਚੇ ਦੀ ਜਾਣਕਾਰੀ ਮੰਗੀ ਗਈ ਸੀ, ਜਿਸ ਤੋਂ ਉਹਨੂੰ ਦੇਣ ਤੋਂ ਸਰਕਾਰ ਨੇ ਮਨ੍ਹਾ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਪ੍ਰਗਟ ਸਿੰਘ ਨੇ ਸਵਾਲ ਖੜੇ ਕੀਤੇ ਗਏ ਨੇ ਕਿ ਹਵਾਈ ਸਫ਼ਰ ਦੇ ਖਰਚੇ ਦੀ ਜਾਣਕਾਰੀ ਦੇਣ ਨੂੰ ਲੈ ਕੇ ਕਿਹੜੀ ਸੁਰੱਖਿਆ ਨੂੰ ਖਤਰਾ ਪੈ ਜਾਵੇਗਾ, ਕਿਵੇਂ ਦੇਖਦੇ ਹੋ ਉਸ ਨੂੰ? ਦੇਖੋ ਇਹ RTI ਐਕਟਿਵਿਸਟ ਨੇ ਮਾਨਿਕ ਗੋਇਲ, ਇਹਨਾਂ ਦਾ ਦੂਜੇ ਚੌਥੇ ਦਿਨ ਨਾਂ ਆ ਜਾਂਦਾ ਵਾ, ਆਪਾਂ 2-3 ਵਾਰੀ ਡਿਸਕਸ ਕਰ ਚੁੱਕੇ ਹਾਂ। ਇਹਨਾਂ ਨੇ ਇੱਕ RTI ਪਾਈ ਆ ਜਿਹਦੇ ਵਿੱਚ ਉਹਨਾਂ ਦੇ ਹਵਾਈ ਸਫ਼ਰ ਸੰਬੰਧੀ ਸਾਰਾ ਖਰਚੇ ਦਾ ਜਿਹੜਾ ਵੇਰਵਾ ਮੰਗਿਆ। ਉਹ ਆਮ ਆਦਮੀ ਪਾਰਟੀ ਨੇ ਇਹ ਕਹਿ ਕੇ ਟਾਲ ਦਿੱਤਾ ਕਿ ਜਿਹੜਾ ਖਰਚਾ ਇਹ ਦੱਸਣਾ ਇਹਦੇ ਨਾਲ ਕੀ ਆ ਕਿ ਜਿਹੜਾ ਭਗਵੰਤ ਮਾਨ ਸਾਡਾ ਮੁੱਖ ਮੰਤਰੀ ਆ ਉਹਦੀ ਸੁਰੱਖਿਆ ਨੂੰ ਖਤਰਾ ਹੋ ਸਕਦਾ, ਇਸ ਕਰਕੇ ਸਰਕਾਰ ਇਹ ਦੱਸਣ ਤੋਂ ਗੁਰੇਜ਼ ਕਰੇਗੀ। ਉਸ ਤੋਂ ਬਾਅਦ ਜਿਹੜੇ ਪ੍ਰਗਟ ਸਿੰਘ ਨੇ ਸਾਬਕਾ ਸਿੱਖਿਆ ਮੰਤਰੀ ਕਾਂਗਰਸ ਸਰਕਾਰ ਦੇ, ਉਹਨਾਂ ਨੇ ਟਵੀਟ ਕਰਕੇ ਕਿਹਾ ਕਿ ਹਵਾਈ ਅਮਲੇ ਫੈਲੇ ਦੀਆਂ ਤਨਖਾਹਾਂ, ਦਾ ਪੈਟਰੋਲ ਜਿਹੜਾ ਹਵਾਈ ਜਹਾਜ਼ ਦਾ, ਅਤੇ ਪਲੱਸ ਜਿਹੜੇ ਉਹਦੀ ਮੇਨਟੇਨੈਂਸ ਆ, ਇਹ ਖਰਚ ਦੱਸਿਆ ਕਿਵੇਂ ਮੁੱਖ ਮੰਤਰੀ ਦੀ ਸੁਰੱਖਿਆ ਨੂੰ ਖਤਰਾ ਹੋ ਸਕਦਾ। ਮੈਨੂੰ ਕਹਿੰਦਾ ਇਹ 'ਚ ਖਤਰੇ ਵਾਲੀ ਕੋਈ ਗੱਲ ਨਹੀਂ ਲੱਗਦੀ। ਇਹਦੇ ਵਿੱਚ ਇਹਦੇ ਪਿੱਛੇ ਕੀ ਕਹਾਣੀ ਆ ਕਿ ਭਗਵੰਤ ਮਾਨ ਨੇ ਆਪਣੀ ਲੋੜ ਦੇ ਲਈ ਪੰਜਾਬ ਦੇ ਵਿੱਚ ਜਿਹੜਾ ਹਵਾਈ ਸਫ਼ਰ ਕਰਨ ਦੀ ਥਾਂ ਗੁਜਰਾਤ ਅਤੇ ਹਿਮਾਚਲ ਦਾ ਵੀ ਕੀਤਾ, ਅਤੇ ਨਾਲ ਨਾਲ ਇਕੱਲੀਆਂ ਨਹੀਂ ਕੀਤਾ, ਦਿੱਲੀ ਦੇ ਆਮ ਆਦਮੀ ਪਾਰਟੀ ਦੇ ਆਲਾ ਜਿਹੜੇ ਮੰਤਰੀ ਆ ਉਹਨਾਂ ਨੇ ਵੀ ਨਾਲ ਸਫ਼ਰ ਕੀਤਾ, ਜਿਹੜਾ ਪੰਜਾਬ 'ਤੇ ਇੱਕ ਬੋਝ ਸੀਗਾ ਉਸ ਬੋਝ ਨੂੰ ਵੇਖਣ ਦੇ ਲਈ, ਠੱਲ ਪਾਉਣ ਦੇ ਲਈ ਕਾਂਗਰਸ ਨੇ ਮੁੜ ਤੋਂ ਆਮ ਆਦਮੀ ਪਾਰਟੀ ਨੂੰ ਘੇਰਿਆ ਆ, ਜਿੱਥੋਂ ਆਮ ਆਦਮੀ ਪਾਰਟੀ ਪੱਲਾ ਵੱਟਦੀ ਜਾਂ ਪਾਸਾ ਵੱਟਦੀ ਨਜ਼ਰ ਆਉਂਦੀ। ਜਦੋਂ ਭਗਵੰਤ ਮਾਨ ਜਦੋਂ ਵਿਰੋਧ ਕਰਦੇ ਹੁੰਦੇ ਸੀਗੇ, ਸਰਕਾਰ ਦੇ ਵਿੱਚ ਨਹੀਂ ਸੀਗੇ, ਉਦੋਂ ਭਗਵੰਤ ਮਾਨ ਅਕਸਰ ਮੰਤਰੀਆਂ ਦੇ ਕਾਫੀ ਕਹਿ ਲਓ ਕਿ ਆਪਣੇ ਅੰਦਾਜ਼ ਵਿੱਚ ਉਹਨਾਂ ਦਾ ਮਜ਼ਾਕ ਉਡਾਉਂਦੇ ਸੀ, ਉਹਨਾਂ ਦਾ ਸਵਾਲ ਖੜੇ ਕਰਦੇ ਸੀਗੇ, ਚਾਹੇ ਉਹ ਮੰਤਰੀਆਂ ਦੇ ਵੱਡੇ ਕਾਫਲੇ ਨੂੰ ਲੈ ਕੇ ਹੋਵੇ, ਚਾਹੇ ਹਵਾਈ ਸਫ਼ਰਾਂ ਨੂੰ ਲੈ ਕੇ ਹੋਵੇ।
ਤੁਹਾਨੂੰ ਲੱਗਦਾ ਕਿ ਕੋਈ ਫਰਕ ਹੈ ਜਿਸ ਤਰੀਕੇ ਨਾਲ ਪਹਿਲਾਂ ਗੱਲਾਂ ਕਰਦੀ ਸੀ ਤੇ ਹੁਣ ਜਿੱਦਾਂ ਭਗਵੰਤ ਮਾਨ ਇੱਕ ਰੂਲ ਕਰ ਰਹੇ ਨੇ ਤੁਹਾਨੂੰ ਕਿਵੇਂ ਲੱਗਦਾ ਕਿ ਜਿਵੇਂ ਉਹ ਪਹਿਲਾਂ ਕਿੰਨਾ ਮਜ਼ਾਕ ਉਡਾਉਂਦੇ ਸੀ ਕਿ ਇੱਕ ਮੰਤਰੀ ਪਿੱਛੇ ਕਿੰਨੀਆਂ ਗੱਡੀਆਂ ਹੁੰਦੀਆਂ ਨੇ ਕਿੰਨੀ ਸਿਕਿਉਰਿਟੀ ਹੁੰਦੀ ਹੈ ਤੇ ਅੱਜ ਉਹ ਆਪਣੇ ਹਵਾਈ ਸਫ਼ਰ ਦੀ ਜਿਹੜੀ ਖਰਚੇ ਦੀ ਜਾਣਕਾਰੀ ਦੇਣ ਤੋਂ ਵੀ ਡਰਦੇ ਪਏ ਨੇ ਕਿਵੇਂ ਦੇਖਦੇ ਹੋ ਤੁਸੀਂ ਕਿ ਕੋਈ ਫਰਕ ਲੱਗਿਆ ਜਾਂ ਨਹੀਂ ਕਿ ਜਿਵੇਂ ਪਹਿਲਾਂ ਮੰਤਰੀ ਸੀਗੇ ਉਸੇ ਤਰ੍ਹਾਂ ਦੇ ਉੱਤੇ ਭਗਵੰਤ ਮਾਨ ਚੱਲਦੇ ਪਏ ਨੇ ਦੇਖੋ ਚੱਲਦੇ ਤੇ ਉਸੇ ਰਸਤੇ ਪਏ ਆ ਮੁਸ਼ਕਿਲ ਫਰਕ ਕਿੰਨਾ ਆ ਕਿ ਬੀਜੇਪੀ ਸੀ ਚਾਹੇ ਅਕਾਲੀ ਦਲ ਸੀ ਤੇ ਚਾਹੇ ਕਾਂਗਰਸ ਸੀ ਇਹ ਉਹ ਪਾਰਟੀਆਂ ਸੀ ਜਿਨ੍ਹਾਂ ਨੇ ਲੰਬਾ ਸਮਾਂ ਰਾਜ ਕਰ ਲਿਆ ਹੋਇਆ ਤੇ ਰਾਜ ਕਰਦਿਆਂ ਜਿਹੜੀ ਚਾਦਰ ਲਈ ਹੋਈ ਸੀ ਨਾ ਸਫੇਦ ਉਹਦੇ ਉੱਤੇ ਦਾਗ ਲੱਗ ਚੁੱਕੇ ਸੀ ਤੇ ਉਸ ਵੇਲੇ ਭਗਵੰਤ ਮਾਨ ਦੀ ਆਪ ਦੀ ਚਾਦਰ ਜਿਹੜੀ ਉਹ ਸਫੇਦ ਸੀ ਬੇਦਾਗ ਸੀ ਪਤਾ ਤੇ ਹੁਣ ਇਹਨਾਂ 5 ਸਾਲਾਂ 'ਚ ਲੱਗਣਾ ਕਿ ਭਗਵੰਤ ਮਾਨ ਦੀ ਚਾਦਰ ਤੇ ਰਾਜਨੀਤਿਕ ਚਾਦਰ ਤੇ ਕਿੰਨੇ ਦਾਗ ਲੱਗਦੇ ਆ ਸੋ ਜਦੋਂ ਇਹ ਦੂਜਿਆਂ ਨੂੰ ਟਿਚਕਰਾਂ ਕਰਦੇ ਮੈਨੂੰ ਯਾਦ ਹੈ ਜਦੋਂ ਚੰਨੀ ਮੁੱਖ ਮੰਤਰੀ ਬਣੇ ਤੇ ਉਹਨਾਂ ਨੇ ਸਿੱਧੂ ਦੇ ਨਾਲ ਇੱਕ ਸਫ਼ਰ ਕੀਤਾ ਸੀ ਤੇ ਉਹਦੇ 'ਤੇ ਬਹੁਤ ਵਿਅੰਗ ਜਿਹੜਾ ਭਗਵੰਤ ਮਾਨ ਹੋਰਾਂ ਨੇ ਕੀਤਾ ਸੀ ਔਰ ਕਿਉਂਕਿ ਉਹ ਆਪ ਉਹਨਾਂ ਦਾ ਜਿਹੜਾ ਬੇਸਿਕ ਕਿੱਤਾ ਹੈਗਾ ਉਹ ਮਜ਼ਾਕੀਆ ਜਾਂ ਮਜ਼ਾਹੀਆ ਕਲਾਕਾਰ ਸਨ ਇਸ ਕਰਕੇ ਉਹ ਬੜੀ ਛੇਤੀ ਤੰਗ ਜਾਂ ਮਜ਼ਾਕ ਕਰਦੇ ਸੀ ਹੁਣ ਉਹਨਾਂ ਨੂੰ ਜਦੋਂ ਆਪ ਰਾਜ 'ਚ ਆ ਗਏ ਆ ਉਸ ਤਰ੍ਹਾਂ ਦੀ ਐਸ਼ੋ ਇਸ਼ਰਤ ਵੇਖ ਕੇ ਕਿਹਦਾ ਦਿਲ ਨਹੀਂ ਕਰਦੇ ਕਹਿੰਦੇ ਖੁਦਾ ਜਬ ਹੁਸਨ ਦੇਤਾ ਹੈ ਨਜ਼ਾਕਤ ਆ ਹੀ ਜਾਤੀ ਹੈ ਫਿਰ ਦਾਗ ਵੇਖੋ ਕਿਹੜੀ ਚਾਦਰ 'ਤੇ ਲੱਗਦੇ ਨੇ ਹੁਣ ਵਕਤ ਦੱਸੇਗਾ ਪਰ ਉਸੇ ਤਰ੍ਹਾਂ ਹੀ ਅਲਟੀਮੇਟ ਜਿਹੜੀ ਸਰਕਾਰ ਹੈ ਉਹ ਚੱਲ ਰਹੀ ਹੈ ਜੀ ਮੈਮ ਅੱਜ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਇੱਕ ਅਹਿਮ ਫੈਸਲੇ ਲਿੱਤੇ ਗਏ ਨੇ ਸਿਹਤ ਅਤੇ ਸਿੱਖਿਆ ਕਹਿ ਲਓ ਕਿ ਉਹਨਾਂ ਦੀ ਭਲਾਈ ਵਾਸਤੇ ਫੰਡ ਜਾਰੀ ਕੀਤੇ ਗਏ ਨੇ ਕਿਵੇਂ ਲੱਗਦਾ ਕਿਵੇਂ ਸਹੀ ਸਾਬਤ ਹੋਣਗੇ ਇਹ ਭਲਾਈ ਫੰਡ ਸਿਹਤ ਅਤੇ ਸਿੱਖਿਆ ਉਹ ਵੀ ਪੰਜਾਬ ਦੀ ਸਿਹਤ ਅਤੇ ਸਿੱਖਿਆ ਦੇ ਲਈ ਜੋ ਫੰਡ ਜਾਰੀ ਕੀਤੇ ਗਏ ਨੇ ਦੇਖੋ ਜਦੋਂ ਭਗਵੰਤ ਮਾਨ ਸਰਕਾਰ ਦੀ ਗੱਲ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ ਜਦੋਂ ਪੰਜਾਬ 'ਚ ਆਉਂਦੇ ਆ ਜਿੱਤਣ ਤੋਂ ਪਹਿਲਾਂ ਦਿੱਲੀ ਮਾਡਲ ਨੂੰ ਵਾਰ ਵਾਰ ਅੱਗੇ ਲੈ ਕੇ ਆਉਂਦੇ ਜਾਂ ਦਿੱਲੀ ਮਾਡਲ ਦੀ ਗੱਲ ਜਿਹੜੀ ਕਰ ਰਹੇ ਤੇ ਦਿੱਲੀ ਮਾਡਲ ਦੇ ਹਿਸਾਬ ਨਾਲ ਸਿਹਤ ਅਤੇ ਸਿੱਖਿਆ ਦਾ ਮਹਿਕਮਾ ਉਹਨਾਂ ਦਾ ਅੱਛਾ ਚੱਲ ਰਿਹਾ ਅਤੇ ਭਗਵੰਤ ਮਾਨ ਉਸੇ ਤਰਜ਼ 'ਤੇ ਪੰਜਾਬ 'ਚ ਦੇਣ ਦਾ ਵਾਅਦਾ ਵੀ ਕਰਕੇ ਆਏ ਆ ਅਤੇ ਉਹ ਦੇਣਾ ਵੀ ਬਣਦਾ ਜਿਹੜੇ ਵਾਅਦੇ ਏਡੇ ਏਡੇ ਵੱਡੇ ਕੀਤੇ ਆ ਉਹ ਦੇਣਾ ਵੀ ਬਣਦੇ ਸੋ ਅੱਜ ਇਹਨਾਂ ਨੇ ਸਿੱਖਿਆ ਅਤੇ ਸਿਹਤ ਨਾਲ ਸੰਬੰਧਿਤ ਇੱਕ ਡੀਡ ਜਿਹੜੀ ਆ ਉਹਨੂੰ ਪ੍ਰਵਾਨਗੀ ਦਿੱਤੀ ਆ ਜਿਹਦੇ ਵਿੱਚ ਅਪਗ੍ਰੇਡੇਸ਼ਨ ਜਿਹੜੀ ਆ ਉਹ ਕੀਤੀ ਜਾਵੇਗੀ ਜਾਂ ਤਨਖਾਹ ਜੋ ਸਹੂਲਤ ਆ ਸੋ ਅਪਗ੍ਰੇਡੇਸ਼ਨ ਦੀ ਹੀ ਗੱਲ ਆ ਅਤੇ ਉਹਦੇ ਲਈ ਕਮੇਟੀਆਂ ਬਣਾ ਦਿੱਤੀਆਂ ਗਈਆਂ ਅਤੇ ਜਿਹਦਾ ਚੇਅਰਮੈਨ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਖੁਦ ਹੋਏਗਾ ਇਸ ਤੋਂ ਇਲਾਵਾ ਹਰ ਮਹਿਕਮੇ ਦਾ ਇੱਕ ਇੱਕ ਮੰਤਰੀ ਹੋਏਗਾ ਸਕੱਤਰ ਹੋਣਗੇ ਸੋ ਉਹਨਾਂ ਕੋਲੋਂ ਸਲਾਹਾਂ ਲੈ ਕੇ ਇਹਨਾਂ ਦੋਹਾਂ ਵਿਭਾਗਾਂ ਦੇ ਵਿੱਚ ਜਿਹੜੀ ਆ ਅਪਗ੍ਰੇਡੇਸ਼ਨ ਜਾਂ ਦਰੁਸਤਗੀ ਜਾਂ ਇਹਨਾਂ ਨੂੰ ਹੋਰ ਉੱਚਾ ਚੁੱਕਣਾ ਉਹ ਸਾਰਾ ਹੀ ਕੀਤਾ ਜਾਵੇਗਾ ਅੱਛੀ ਸਕੀਮ ਹੈਗੀ ਆ ਇਨਸ਼ਾਅੱਲਾ ਉਹਨੂੰ ਫਲ ਫੁੱਲ ਲੱਗੇ ਵਿਰਕਮ ਆਮ ਆਦਮੀ ਪਾਰਟੀ ਨੇ ਸ਼ੁਰੂ ਤੋਂ ਹੀ ਪਹਿਲੇ ਦਿਨ ਤੋਂ ਹੀ ਜਦੋਂ ਤੋਂ ਉਹ ਪੰਜਾਬ ਦੇ ਵਿੱਚ ਜਦੋਂ ਤੋਂ ਵੀ ਸਿਆਸਤ ਦੇ ਵਿੱਚ ਆਏ ਨੇ 2014 ਤੋਂ ਲੈ ਕੇ ਉਹ ਹਮੇਸ਼ਾ ਤੋਂ ਦੋ ਹੀ ਵਾਅਦਿਆਂ ਦਾਅਵਿਆਂ ਦੇ ਉੱਤੇ ਖੜ੍ਹੇ ਨਜ਼ਰ ਆਉਂਦੇ ਸੀ ਕਿ ਸਿਹਤ ਅਤੇ ਸਿੱਖਿਆ ਨੂੰ ਸੁਧਾਰ ਕਰਨਗੇ ਉਹ ਦਿੱਲੀ ਮਾਡਲ ਅਪਲਾਈ ਕਰਨਗੇ ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਕਿ ਉਹਨਾਂ ਦੇ ਹੁਣ ਆਉਣ ਤੋਂ ਬਾਅਦ ਸਰਕਾਰ ਉਹਨੂੰ ਮਿਲ ਗਈ ਹੈ ਸਿਹਤ ਅਤੇ ਸਿੱਖਿਆ ਦੇ ਵਿੱਚ ਕੀ ਤਬਦੀਲੀਆਂ ਅਸੀਂ ਦੇਖੀਆਂ ਨੇ ਦੇਖੋ ਜਦੋਂ ਆਏ ਸੀ ਮੈਂ ਆਪਾਂ ਗੱਲ ਕਰਦੇ ਹਾਂ ਕਿ ਜਿਹੜੀ ਸਿਹਤ ਅਤੇ ਸਿੱਖਿਆ ਆ ਇਹ ਕਿਸੇ ਵੀ ਸਮਾਜ ਦੀ ਬੈਕਬੋਨ ਹੁੰਦੀ ਆ ਰੀੜ੍ਹ ਦੀ ਹੱਡੀ ਹੁੰਦੀ ਆ ਅਤੇ ਜੇ ਕਿਸੇ ਸਰੀਰ ਦੀ ਰੀੜ੍ਹ ਦੀ ਹੱਡੀ ਕਾਇਮ ਆ ਅਤੇ ਪਰ ਪੂਰਾ ਸਰੀਰ ਜਿਵੇਂ ਕਾਇਮ ਆ ਇਸੇ ਤਰ੍ਹਾਂ ਜੇ ਕਿਸੇ ਰਾਜ ਦੇ ਵਿੱਚ ਸਿਹਤ ਅਤੇ ਸਿੱਖਿਆ ਦੀਆਂ ਸਹੂਲਤਾਂ ਬਹੁਤ ਵਧੀਆ ਨੇ ਵਾਜਬ ਦਿੱਤੀਆਂ ਹੋਈਆਂ ਨੇ ਅਤੇ ਉਹ ਸਮਾਜ ਵੀ ਕਦੀ ਡਿੱਗਦਾ ਨਹੀਂ ਹਮੇਸ਼ਾ ਤਰੱਕੀ ਦੀਆਂ ਮੰਜ਼ਿਲਾਂ ਵੱਲ ਜਾਂਦਾ ਸੋ ਭਗਵੰਤ ਮਾਨ ਹੋਰਾਂ ਨੇ ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝਦੇ ਸੀ ਉਸ ਸਮਝ ਦੇ ਆਧਾਰ 'ਤੇ ਇਹਨਾਂ ਨੇ ਬੜੇ ਸਾਰੇ ਵਾਅਦੇ ਕੀਤੇ ਔਰ ਵਾਅਦੇ ਕਰਕੇ ਆਏ ਆ ਅਤੇ ਹੁਣ ਲੋਕਾਂ ਦੀਆਂ ਮੰਗਾਂ ਮਤਲਬ ਜਿਹੜੇ ਸੋਚਿਆ ਇਹੀ ਆ ਕਿ ਜੇ ਉਹ ਕਰਕੇ ਆਏ ਵਾਅਦੇ ਤਾਂ ਉਹ ਪੂਰੇ ਕਰਨ ਸੋ ਦੇਖੋ ਕਰਦੇ ਕੀ ਆ ਫਿਲਹਾਲ ਤਾਂ ਉਹਨਾਂ ਨੇ ਕੁਛ ਕੁ ਵਾਅਦੇ ਕੀਤੇ ਸੀ ਜਿਨ੍ਹਾਂ ਵੱਲ ਧਿਆਨ ਵੀ ਨਹੀਂ ਜਾ ਰਿਹਾ ਜਿਵੇਂ ਕਾਲੀ ਦੇ ਪ੍ਰੋਫੈਸਰਾਂ ਯੂਨੀਵਰਸਿਟੀ ਦੇ ਪ੍ਰੋਫੈਸਰਾਂ ਦੀ ਤਨਖਾਹ ਦੇਣ ਲਈ ਇਹਨਾਂ ਨੇ ਔਖੀ ਕੀਤੀ ਸੀ ਪਰ ਅਜੇ ਤੱਕ ਉਹਦੀ ਗੱਲ ਹੀ ਨਹੀਂ ਆਈ ਇਸੇ ਤਰ੍ਹਾਂ ਡਾਕਟਰਾਂ ਨੂੰ ਪੱਕੀਆਂ ਕਰਨ ਦੀ ਆਈ ਸੀ ਟੀਚਰਾਂ ਨੂੰ ਪੱਕੀਆਂ ਕਰਨ ਦੀ ਆਈ ਸੀ ਅਜੇ ਤਾਂ ਆਪਣੇ ਕੀਤੇ ਵਾਅਦਿਆਂ 'ਚ ਕਾਫੀ ਵਾਰਾਂ ਘਿਰ ਚੁੱਕੀ ਆ ਫਿਰ ਵੀ ਅਸੀਂ ਆਸ ਕਰਦੇ ਹਾਂ ਕਿ ਕਦਮ ਅੱਛੇ ਆ ਇਹਨਾਂ ਨੂੰ ਬੂਰ ਪਵੇ ਜੇ ਆਪਾਂ ਵਾਅਦਿਆਂ ਦੀ ਗੱਲਬਾਤ ਕੀਤੀ ਹੈ ਹੁਣ ਆਪਾਂ ਇਸੇ ਤਹਿਤ ਅੱਗੇ ਵੱਧਦੇ ਹਾਂ ਲਗਾਤਾਰ ਇੱਕ ਰੋਲਾ ਚੱਲਦਾ ਆ ਰਿਹਾ ਜਦੋਂ ਖੁਦ ਮੋਦੀ ਵੱਲੋਂ ਕਿਹਾ ਗਿਆ ਸੀਗਾ ਕਿ ਜੋ ਫਰੀ ਦੀ ਸਕੀਮਾਂ ਸਰਕਾਰ ਵੱਲੋਂ ਦਿੱਤੀ ਜਾਂਦੀਆਂ ਨੇ ਜਾਂ ਫਰੀ ਦੀ ਸਕੀਮਾਂ ਦੇ ਵਾਅਦੇ ਕੀਤੇ ਜਾਂਦੇ ਨੇ ਉਹਨੇ ਕਿਹਾ ਕਿ ਇਸ ਨਾਲ ਦੇਸ਼ ਦੀ ਆਰਥਿਕਤਾ ਨੂੰ ਨੁਕਸਾਨ ਪਹੁੰਚਦਾ ਹੈ ਇਹ ਮਾਮਲਾ ਸੁਪਰੀਮ ਕੋਰਟ ਵੀ ਗਿਆ ਸੀ ਪਰ ਹੁਣ ਇਹ ਮਾਮਲਾ ਕਾਫੀ ਜ਼ਿਆਦਾ ਵਾਧਾ ਹੋਇਆ ਜਦੋਂ ਅੱਗੇ ਵਧਿਆ ਤਾਂ ਹੁਣ ਆਮ ਆਦਮੀ ਪਾਰਟੀ ਵੱਲੋਂ ਖੁਦ ਬੀਜੇਪੀ 'ਤੇ ਇਲਜ਼ਾਮ ਲਗਾਏ ਗਏ ਨੇ ਕਿ ਇਸ ਦੀ ਸ਼ੁਰੂਆਤ ਬੀਜੇਪੀ ਵੱਲੋਂ ਕੀਤੀ ਗਈ ਸੀ ਬੀਜੇਪੀ ਖੁਦ ਇਹੀ ਮੋਦੀ ਸਕੀਮਾਂ ਨੂੰ ਤਹਿਤ ਆਪਣੀ ਸਿਆਸਤ ਕਰਦੀ ਹੈ
ਇਹ ਸਾਰੇ ਮੁਫਤ ਦਾ ਜੋ ਰੋਲਾ ਪਿਆ ਹੈ ਮੁਫਤ ਦੀ ਸਕੀਮਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ? ਦੇਖੋ ਜਿਹੜਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਆਪਣੀ ਇਲੈਕਸ਼ਨ ਦੇ ਵਿੱਚ ਤੇ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਉਹਨਾਂ ਦੇ ਜਿਹੜੇ ਮੰਤਰੀ ਹਰਦੀਪ ਸਿੰਘ ਪੁਰੀ ਆ ਉਹਨਾਂ ਨੇ ਜਿਹੜਾ ਇਹਨਾਂ ਦਾ ਘੋਸ਼ਣਾ ਪੱਤਰ ਇੱਕ ਜਿਹੜਾ ਇੰਟਰੋਡਿਊਸ ਕੀਤਾ ਸੀ ਉਹਦੇ ਵਿੱਚ ਇਹ ਆਮ ਆਦਮੀ ਪਾਰਟੀ ਨੇ ਅੱਜ ਪ੍ਰੈਸ ਕਾਨਫਰੰਸ ਕਰਕੇ ਉਸ ਘੋਸ਼ਣਾ ਪੱਤਰ ਨੂੰ ਕ੍ਰਿਟੀਸਾਈਜ਼ ਕੀਤਾ। ਕਹਿੰਦੇ ਜਦੋਂ ਮੋਦੀ ਅਤੇ ਮੋਦੀ ਦੇ ਸਹਿਯੋਗੀ ਇਸ ਤਰ੍ਹਾਂ ਦੀ ਇਹ ਵਾਅਦੇ ਕਰਦੇ ਆ ਕਿ ਮੈਂ ਹਰ ਘਰ 'ਚ 300 ਯੂਨਿਟ ਬਿਜਲੀ ਫਰੀ ਦੇਵਾਂਗਾ, ਮਹਿਲਾਵਾਂ ਨੂੰ ਖਾਤੇ 'ਚ 1000 ਰੁਪਇਆ ਮਹੀਨੇ ਦਾ ਜਾਏਗਾ, ਬੇਸ਼ਰਤੇ ਕਿ ਉਹ ਆਪ ਚਾਹੁੰਦੇ ਹੋਣ ਲੈਣਾ, ਲੇਡੀਜ਼ ਜਿਹੜੀਆਂ 18 ਸਾਲ ਦੀਆਂ ਹੋ ਗਈਆਂ ਅਤੇ ਉਸ ਤੋਂ ਉੱਪਰ ਨੇ ਉਹਨਾਂ ਨੂੰ 1000 ਰੁਪਇਆ ਮਹੀਨਾ ਦਿੱਤਾ ਜਾਏਗਾ ਪਰ ਉਹਨਾਂ ਦੀ ਆਪਣੀ ਵਿਸ਼ ਦੇ ਅਨੁਸਾਰ। ਸੋ ਇਸ ਤਰ੍ਹਾਂ ਦੇ ਹੋਰ ਵੀ ਬੜੇ ਵਾਅਦੇ ਕਰਕੇ ਕਹਿੰਦੇ ਜੇ ਆਏ ਆਪ ਆਉਂਦੇ ਆ ਤਾਂ ਠੀਕ ਆ, ਜੇ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਕਰਦੀ ਆ ਤਾਂ ਫਿਰ ਇਹਦੇ 'ਚ ਇਹਨਾਂ ਨੂੰ ਇਤਰਾਜ਼ ਨਹੀਂ ਕਰਨਾ ਚਾਹੀਦਾ ਕਿਉਂਕਿ ਇਸ ਹਮਾਮ 'ਚ ਤਾਂ ਉਹ ਪਹਿਲਾਂ ਹੀ ਬੜੀ ਆਪ ਵੀ ਨਹਾ ਚੁੱਕੀ ਆ ਅਤੇ ਜੇ ਅਗਲੀ ਸਰਕਾਰ ਆਉਣ ਲੱਗਿਆ ਇਸ ਹਰਬੇ ਨੂੰ ਵਰਤਦੀ ਆ ਤਾਂ ਇਹਦੇ 'ਚ ਕਸੂਰ ਹੀ ਕੀ ਆ, ਅਸੀਂ ਵਰਤਦੇ ਹੀ ਨਹੀਂ, ਅਸੀਂ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਹਾਨੂੰ ਲੱਗਦਾ ਕਿ ਜਿਹੜੀ ਹੈ ਮੁਫਤ ਦੀ ਸਕੀਮਾਂ ਨੇ ਇਹਦੇ ਨਾਲ ਦੇਸ਼ ਦੀ ਆਰਥਿਕ ਨੁਕਸਾਨ ਹੋਵੇਗਾ ਕਿਉਂਕਿ ਇਸ ਨੂੰ ਡਿਫੈਂਡ ਖੁਦ ਕੇਜਰੀਵਾਲ ਕਰਦੇ ਨੇ ਕਿਉਂਕਿ ਜੇ ਜੋ ਮੈਂ ਕਰਦਾ ਪਿਆ ਮੁਫਤ ਦੀ ਸਕੀਮਾਂ ਦਿੰਦਾ ਪਿਆ ਲੋਕਾਂ ਨੂੰ ਦਿੰਦਾ ਪਿਆ ਇਸ ਦੇ ਨਾਲ ਲੋਕਾਂ ਦੇ ਟੈਕਸ ਨੂੰ ਕੋਈ ਨੁਕਸਾਨ ਨਹੀਂ ਹੈ ਉਹ ਡਿਫੈਂਡ ਕਰਦੇ ਪਏ ਨੇ। ਮੈਂ ਤੁਹਾਨੂੰ ਪੁੱਛਣਾ ਚਾਹਾਂਗਾ ਮੁਫਤ ਦੀ ਸਕੀਮਾਂ ਦਾ ਕੋਈ ਨੁਕਸਾਨ ਹੈ? ਮੇਰੇ ਹਿਸਾਬ ਨਾਲ ਤਾਂ ਬਹੁਤ ਨੁਕਸਾਨ ਹੈ, ਮੁਫਤ ਦੀਆਂ ਸਕੀਮਾਂ ਤਾਂ ਕਦੀ ਵੀ ਨਹੀਂ ਦੇਣੀਆਂ ਚਾਹੀਦੀਆਂ ਘਾਤਕ ਨੇ ਸਮਾਜ ਦੇ ਲਈ। ਰਾਦਰ ਮੈਂ ਇਸੇ ਗੱਲ 'ਤੇ ਹਾਂ ਕਿ ਲੋਕਾਂ ਨੂੰ ਮੁਫਤ ਖੋਰ ਨਾ ਬਣਾਓ, ਮੁਫਤ ਖੋਰ ਦਾ ਮਤਲਬ ਅਪਾਹਜ, ਅਤੇ ਜਿਹੜੀ ਸਰਕਾਰ ਇਹੋ ਜਿਹੇ ਵਾਅਦੇ ਕਰਦੀ ਆ ਮੁਫਤ ਗਵਾਲੇ ਉਹ ਤਾਂ ਆਪਣੇ ਸਮਾਜ ਦੇ ਲੋਕਾਂ ਨੂੰ ਅਪਾਹਜ ਕਰ ਰਹੀ ਆ, ਕੰਮ ਕਰਨ ਤੋਂ ਹੀ ਕਿਨਾਰਾ ਕਰਾਉਣ ਦਾ ਇੱਕ ਤਰ੍ਹਾਂ ਦੇ ਵਿਅਕਤੀ ਉਹੋ ਜਿਹੇ ਸਿਰਜੂਗੀ ਜਿਹੜੇ ਕੰਮ ਕਰਨ ਕੇ ਖੁਸ਼ ਹੀ ਨਹੀਂ ਹੋਣਗੇ। ਸੋ ਮੁਫਤ ਦੀਆਂ ਸਕੀਮਾਂ ਅਤੇ ਖਜ਼ਾਨੇ 'ਤੇ ਬੋਝ ਬਾਅਦ ਦੀ ਗੱਲ ਆ, ਸਮਾਜ ਲਈ ਬੜੀਆਂ ਜਾਨਲੇਵਾ ਨੇ, ਇਹੋ ਜਿਹੀਆਂ ਸਕੀਮਾਂ ਬਣਾਉਣੀਆਂ ਹੀ ਨਹੀਂ ਚਾਹੀਦੀਆਂ। ਘੱਟ ਰੇਟ ਕਰ ਦਿਓ, ਮਹਿੰਗਾਈ ਘਟਾ ਦਿਓ, ਉਹਦੇ ਨਾਲ ਲੋਕਾਂ ਨੂੰ ਆਪੇ ਫੈਸਿਲਿਟੀ ਮਿਲ ਜਾਏਗੀ ਬਜਾਏ ਕਿ ਤੁਸੀਂ ਮੁਫਤ ਦੇ ਕੇ ਲੋਕਾਂ ਨੂੰ ਆਦਤ ਪਾ ਦਿਓ। ਜਿਵੇਂ ਬਾਦਲ ਸਰਕਾਰ ਦੇ ਵੇਲੇ ਦਾਲ ਆਟਾ ਫਰੀ ਵੰਡਿਆ ਗਿਆ, ਫਿਰ ਬਿਜਲੀ ਫਰੀ ਵੰਡੀ ਗਈ, ਉਸ ਤੋਂ ਬਾਅਦ ਲੋਕਾਂ ਦੇ ਹੱਡਾਂ 'ਚ ਐਸਾ ਪਾਣੀ ਪਿਆ ਵੀ ਅੱਜ ਤੱਕ ਲੋਕ ਕੰਮ ਕਰਕੇ ਰਾਜ਼ੀ ਨਹੀਂ। ਸਾਨੂੰ ਪੰਜਾਬ ਦੇ ਵਿੱਚ ਮਜ਼ਦੂਰ ਬਣਾਉਣ ਮਜ਼ਦੂਰੀ ਕਰਾਉਣ ਦੇ ਲਈ ਦੂਸਰੇ ਸਟੇਟਸ ਤੋਂ ਮਜ਼ਦੂਰ ਮੰਗਾਉਣੇ ਪੈਂਦੇ ਆ, ਪੰਜਾਬੀ ਮਜ਼ਦੂਰ ਕੰਮ ਕਰਕੇ ਹੀ ਰਾਜ਼ੀ ਨਹੀਂ। ਸੋ ਉਹਦਾ ਕਿਤੇ ਨਾ ਕਿਤੇ ਮੁਫਤ ਸਕੀਮਾਂ ਜਿਹੜੀਆਂ ਇਹਨਾਂ ਦਾ ਹੈਗਾ ਹੀ ਆ। ਜਿਵੇਂ ਹੁਣ ਗੁਜਰਾਤ ਦੇ ਵਿੱਚ ਕੇਜਰੀਵਾਲ ਨੇ ਉੱਥੇ ਵੀ ਜਾ ਕੇ ਕਿਹਾ ਕਿ ਦੇਖੋ ਅਸੀਂ ਪੰਜਾਬ ਦੇ ਵਿੱਚ ਕੀਤਾ, ਦਿੱਲੀ 'ਚ ਕੀਤਾ, ਮਹਿਲਾਵਾਂ ਨੂੰ 18 ਸਾਲ ਦੀ ਉਮਰ ਤੋਂ ਬਾਅਦ 1000 ਰੁਪਈਆ ਦੇਵਾਂਗੇ, ਤੁਹਾਨੂੰ ਵੀ ਦੇਵਾਂਗੇ, ਬਿਜਲੀ ਵੀ ਦੇਵਾਂਗੇ। ਸੋ ਹਰ ਥਾਂ 'ਤੇ ਜਾ ਕੇ ਵਾਅਦੇ ਕਰਕੇ ਜਿੱਤਣ ਦੀ ਲੋੜ ਨਹੀਂ ਹੁੰਦੀ, ਕੰਮ ਕਰਕੇ ਦਿਖਾਓ, ਸੁਸਾਇਟੀ ਲਈ ਚੰਗਾ ਕਰੋਗੇ ਤਾਂ ਸੁਸਾਇਟੀ ਤੁਹਾਡੇ ਨਾਲ ਆ ਹੀ ਜਾਏਗੀ ਕਿਉਂਕਿ ਲੋਕ ਪਰੇਸ਼ਾਨ ਹੋ ਚੁੱਕੇ ਨੇ। ਇਹੋ ਜਿਹੀ ਰਾਜਨੀਤਿਕ ਜਿਹੜੀ ਆ ਵਾਵੇਲਾ ਮੱਚਿਆ ਹੋਇਆ ਇੱਕ ਸਮਾਜ ਦੇ ਵਿੱਚ, ਰਾਜਨੀਤੀ ਜਿਹੜੀ ਗੁੰਡਾਗਰਦੀ ਆ ਇਹ ਪਲਿਊਟ ਹੋ ਗਈ, ਮੈਂ ਇਹਨੂੰ ਕਹਿੰਦੀ ਨਹੀਂ ਪੋਲੀਟੀਕਲ ਪੋਲਿਊਸ਼ਨ, ਪੋਲੀਟੀਕਲ ਪੋਲਿਊਸ਼ਨ ਇੰਨਾ ਕੁ ਹੋ ਚੁੱਕਿਆ ਆ ਕਿ ਉਸਨੂੰ ਆਪਾਂ ਦੂਜੇ ਪੋਲਿਊਸ਼ਨ ਦੇ 'ਤੇ ਬੋਲਦੇ ਹਾਂ, ਪੋਲੀਟੀਕਲ ਪੋਲਿਊਸ਼ਨ 'ਤੇ ਅਸੀਂ ਬੋਲਦੇ ਹੀ ਨਹੀਂ। ਸੋ ਸਾਨੂੰ ਇਸ ਪੋਲਿਊਸ਼ਨ ਨੂੰ ਵੀ ਦੂਰ ਕਰਨ ਦੇ ਲਈ ਕੋਸ਼ਿਸ਼ਾਂ ਕਰਨੀਆਂ ਚਾਹੀਦੀਆਂ, ਔਰ ਨੇਤਾਵਾਂ ਨੂੰ ਵੀ, ਰਾਜਨੀਤਿਕ ਲੋਕਾਂ ਨੂੰ ਵੀ ਇਹਦੇ ਬਾਰੇ ਸੋਚਣਾ ਚਾਹੀਦਾ ਕਿ ਬਹੁਤ ਹੋ ਗਈ, ਹੁਣ ਬਸ ਕਰੋ। ਤੁਸੀਂ ਨੇਤਾਵਾਂ ਨੂੰ ਇੱਕ ਮੈਸੇਜ ਆਪਣੇ ਵੱਲੋਂ ਦੇ ਦਿੱਤਾ ਹੈ, ਪਰ ਮੈਂ ਆਪਾਂ ਗੱਲ ਕਰਾਂਗੇ ਇਸੇ ਜਿਹੜਾ ਮੁਫਤ ਸਕੀਮਾਂ ਦੇ ਉੱਤੇ। ਹੁਣ ਗੁਜਰਾਤ ਵਿੱਚ ਜਿੱਦਾਂ ਤੁਸੀਂ ਦੱਸਿਆ ਕਿ ਉੱਥੇ ਕੇਜਰੀਵਾਲ ਨੇ ਕਿਹਾ ਕਿ ਔਰਤਾਂ ਜਿਹੜੀ 18 ਸਾਲ ਤੋਂ ਉੱਪਰ ਹੋ ਗਈਆਂ ਨੇ ਉਹਨਾਂ ਨੂੰ 1000 ਰੁਪਇਆ ਮਹੀਨਾ ਦਿੱਤਾ ਜਾਵੇਗਾ, ਪਰ ਇਹੀ ਵਾਅਦਾ ਪੰਜਾਬ 'ਚ ਕੀਤਾ ਸੀ, ਪੰਜਾਬ ਦੇ ਵਿੱਚ ਇਹ ਵਾਅਦਾ ਪੂਰਾ ਹਜੇ ਹੋਇਆ ਨਹੀਂ, ਅੱਗੇ ਕਦੋਂ ਹੋਏਗਾ ਇਹਦੀ ਹਜੇ ਕੋਈ ਡੇਟ ਹਜੇ ਜਾਰੀ ਨਹੀਂ ਕੀਤੀ ਗਈ। ਪਰ ਮੈਂ ਇਸ ਸਵਾਲ ਦੇ ਉੱਤੇ ਇਸ ਲਈ ਆ ਰਿਹਾ ਕਿ ਜੋ ਆਪਾਂ ਨੇਤਾਵਾਂ ਨੂੰ ਮੈਸੇਜ ਦੇਤਾ, ਆਪਾਂ ਕਹਿੰਦੇ ਲੋਕਾਂ ਨੂੰ ਤੁਸੀਂ ਕੀ ਮੈਸੇਜ ਦਿਓਗੇ ਕਿਉਂਕਿ ਕੇਜਰੀਵਾਲ ਨੇ ਜੋ ਹੁਣ ਦਾਅਵੇ ਕੀਤੇ ਨੇ ਜਾਂ ਫਿਰ ਮੋਦੀ ਵੱਲੋਂ ਪਹਿਲਾਂ ਜੋ ਵਾਅਦੇ ਕੀਤੇ ਗਏ ਸੀਗੇ ਉਹ ਸਿਰਫ ਵਾਅਦੇ ਹੀ ਰਹਿ ਗਏ ਸੀ ਹਵਾ ਦੇ ਵਿੱਚ, ਉਹ ਪੂਰੇ ਤਾਂ ਕਦੇ ਹੋਏ ਨਹੀਂ, ਹਾਲੇ ਤੱਕ ਤਾਂ ਪੂਰੇ ਨਹੀਂ ਹੋਏ। ਤਾਂ ਜਿਹੜੇ ਇਹੋ ਜਿਹੇ ਵਾਅਦੇ ਕਰਕੇ ਜੋ ਲੋਕਾਂ ਨੂੰ ਸਿਰਫ ਵਾਅਦੇ ਹਵਾ ਵਿੱਚ ਕੀਤੇ ਜਾਂਦੇ ਨੇ ਤਾਂ ਲੋਕ ਇਹਨਾਂ ਗੱਲਾਂ ਵਿੱਚ ਆ ਜਾਂਦੇ ਨੇ ਜੋ ਕਦੇ ਵਾਅਦੇ ਪੂਰੇ ਸ਼ਾਇਦ ਹੋਣ ਨਾ ਹੋਣ ਦੇ ਬਾਰੇ ਤਾਂ ਹਜੇ ਕੁਛ ਪਤਾ ਨਹੀਂ ਹੈ। ਇਹਨੂੰ ਅਸੀਂ ਕਿਵੇਂ ਦੇਖਦੇ ਲੋਕ ਇਹਨਾਂ ਝੂਠੇ ਵਾਅਦੇ 'ਚ ਨਾ ਫਸਣ, ਕਿਉਂਕਿ ਜਿਹਨੇ ਸਰਕਾਰ ਬਣਾਉਣੀ ਹੈ ਉਹ ਬੜੇ ਤੋਂ ਬੜੇ ਵਾਅਦੇ ਕਰ ਦਿੰਦਾ, ਬੜੇ ਤੋਂ ਬੜੇ ਐਲਾਨ ਕਰ ਦਿੰਦਾ, ਪੂਰੇ ਹੋਣ ਦੀ ਗਰੰਟੀ ਕਿਸੇ ਕੋਲ ਵੀ ਨਹੀਂ ਹੁੰਦੀ। ਲੋਕਾਂ ਲਈ ਕੀ ਮੈਸੇਜ ਤੁਹਾਡਾ? ਲੋਕਾਂ ਲਈ ਮੈਸੇਜ ਇਹ ਆ ਕਿ ਜਿਹੜੀ ਸਰਕਾਰ ਇਹੋ ਜਿਹੇ ਵਾਅਦੇ ਕਰਕੇ ਆਉਂਦੀ ਆ ਮੁਫਤ ਖੋਰਾਂ ਦੇ, ਉਹਨੂੰ ਬਿਲਕੁਲ ਨਾ ਮੰਨਣ, ਉਹਨਾਂ 'ਤੇ ਬਿਲਕੁਲ ਇਤਬਾਰ ਨਾ ਕਰਨ। ਬਾਕੀ ਇਹ ਇਸ ਵਾਰੀ ਪੰਜਾਬ ਦੇ ਲੋਕ ਤਾਂ ਬਹੁਤ ਐਕਟਿਵ ਹੋ ਗਏ ਸੀ ਜੀ, ਜਿਵੇਂ ਆਪਾਂ ਦੇਖਦੇ ਹਾਂ ਕਿ ਜਿਸ ਤਰ੍ਹਾਂ ਕਾਂਗਰਸ ਅਤੇ ਅਕਾਲੀਆਂ ਦੀਆਂ ਸੀਟਾਂ ਸਿਮਟੀਆਂ ਨੇ, ਉੱਥੋਂ ਇਹ ਹੀ ਲੱਗਦਾ ਕਿ ਲੋਕ ਸ਼ਕਤੀ ਬਹੁਤ ਵੱਡੀ ਸ਼ਕਤੀ ਆ ਔਰ ਲੋਕਾਂ ਨੂੰ ਬੜੀ ਸਮਝ ਆ ਗਈ ਆ
ਇਹਦੇ ਪਿੱਛੇ ਦੀਪਨ ਜੀ ਮੈਨੂੰ ਲੱਗਦਾ ਮੇਰਾ ਆਪਣਾ ਜਿਹੜੀ ਆ ਰੀਡਿੰਗ ਉਹ ਇਹ ਕਹਿੰਦੀ ਆ ਕਿ ਜਿਹੜਾ ਕਿਸਾਨ ਮੋਰਚਾ ਇੱਕ ਸਾਲ ਲੱਗਿਆ ਨਾ ਉਹਨਾਂ ਨੇ ਲੋਕਾਂ ਨੂੰ ਦੁਖੀ ਤੇ ਕੀਤਾ ਪਰ ਲੋਕਾਂ ਨੂੰ ਸੱਚਾਈ ਦੇ ਬਹੁਤ ਨੇੜੇ ਲੈਂਦਾ ਔਰ ਇਹ ਕਿਸਾਨ ਮੋਰਚਾ ਹੀ ਸੀ ਜਿੱਥੇ ਲੋਕਾਂ ਨੂੰ ਸੋਚ ਹੀ ਆ ਗਈ ਕਿ ਆਹ ਕੰਮ ਕਰਨਾ ਤੇ ਆ ਨਹੀਂ ਕਰਨਾ ਤੁਸੀਂ ਦੇਖਦੇ ਰਹੋ ਹੋਰ ਆਉਣ ਵਾਲੇ 5 ਸਾਲਾਂ ਨੂੰ ਲੋਕਾਂ ਨੇ ਸੁਚੇਤ ਹੋ ਜਾਣਾ ਅੱਜ ਦੀ ਇਹਨਾਂ ਇਲੈਕਸ਼ਨਾਂ ਦੇ ਵਿੱਚ ਜਿਹੜੇ ਲੈਂਦੇ ਆ ਫੈਸਿਲਿਟੀ ਵੋਟ ਪਾਉਣ ਦੇ ਪੈਸੇ ਲੈਂਦੇ 5,000 ਸ਼ਰਾਬ ਦੀਆਂ ਬੋਤਲਾਂ ਲੋਕਾਂ ਨੇ ਕਾਂਗਰਸ ਅਕਾਲੀ ਅਤੇ ਬੀਜੇਪੀ ਕੋਲੋਂ ਲਈਆਂ ਪਰ ਵੋਟ ਆਮ ਆਦਮੀ ਨੂੰ ਪਾਈ ਹੈ ਇਹ ਇਹਦਾ ਪੱਕਾ ਸਬੂਤ 92 ਸੀਟਾਂ ਦਾ ਆਉਣਾ ਅਤੇ ਜਿਹੜੇ ਕਿ ਅਸੀਂ ਬਹੁਤ ਸਾਰੇ ਥਾਵਾਂ 'ਤੇ ਆਪ ਵੀ ਵਿਜ਼ਿਟ ਕੀਤੀ ਸੀ ਕਿ ਆਮ ਆਦਮੀ ਪਾਰਟੀ ਨੇ ਐਸਾ ਕੁਛ ਵੀ ਹਰਬਾ ਨਹੀਂ ਵਰਤਿਆ ਇਹਦੇ ਬਾਵਜੂਦ ਵੀ ਉਹਨਾਂ ਦੇ ਕੈਂਡੀਡੇਟ ਜਿੱਤੇ ਆ ਤਾਂ ਮਤਲਬ ਲੋਕ ਸੁਚੇਤ ਹੋ ਗਏ ਆ ਜਾਗਰੂਕ ਹੋ ਗਏ ਆ ਔਰ ਆਉਣ ਵਾਲੇ ਸਮੇਂ 'ਚ ਹੋਰ ਹੋਣਗੇ ਲੋਕਾਂ ਨੂੰ ਸਾਡੀ ਇਹ ਅਪੀਲ ਆ ਕਿ ਝੂਠੇ ਵਾਅਦਿਆਂ 'ਤੇ ਮੁਫਤ ਖੋਰੀ 'ਤੇ ਨਾ ਚੱਲੋ ਸੱਚਾਈ ਦੇ ਰਾਹ 'ਤੇ ਚੱਲੋ ਉਹ ਸਰਕਾਰ ਨੂੰ ਚੁਣੋ ਜਿਹੜੀ ਸਭ ਦੇ ਭਲੇ ਦੀ ਗੱਲ ਕਰਦੀ ਹੈ ਸਭ ਦੇ ਭਲੇ ਦੀ ਗੱਲ ਕਰਦੀ ਆ ਤੁਹਾਡੇ ਬੱਚਿਆਂ ਦੇ ਲਈ ਇੱਕ ਸਾਫ਼ ਸੁਥਰਾ ਸਮਾਜ ਸਿਰਜਣ ਦੀ ਕੋਸ਼ਿਸ਼ ਕਰਦੀ ਆ ਜਿਹੜੇ ਤੁਹਾਡੇ ਬੱਚੇ ਵਿਦੇਸ਼ਾਂ 'ਚ ਜਾ ਕੇ ਰੁੱਲ ਰਹੇ ਆ ਇੱਥੇ ਜਿਹੜੀ ਸਾਡੀ ਔਫਿਸਰ ਕਲਾਸ ਬਣਨੀ ਸੀ ਉੱਥੇ ਲੇਬਰ ਕਲਾਸ ਬਣ ਰਹੀ ਆ ਜੇ ਸਰਕਾਰ ਤੁਹਾਨੂੰ ਮੁੜ ਪੰਜਾਬ 'ਚ ਤੁਹਾਡੇ ਬੱਚਿਆਂ ਨੂੰ ਇਹੋ ਜਿਹਾ ਮਾਹੌਲ ਦਿੰਦੀ ਆ ਤੁਸੀਂ ਉਸ ਸਰਕਾਰ ਦੇ ਨਾਲ ਜਾਓ ਬਾਕੀ ਸਾਰਿਆਂ ਤੋਂ ਸੁਚੇਤ ਰਹੋ ਜਿਵੇਂ ਆਪਾਂ ਗੱਲ ਕਰੀਏ ਜੇ ਆਪਾਂ ਅੱਜ ਇੱਕ ਫੰਡ ਵੀ ਜਾਰੀ ਕੀਤਾ ਗਿਆ ਜਿੱਦਾਂ ਸਿਹਤ ਅਤੇ ਸਿੱਖਿਆ ਦਾ ਫੰਡ ਜਾਰੀ ਕੀਤਾ ਗਿਆ ਦੂਜੇ ਪਾਸੇ ਆਪਾਂ ਫਰੀ ਦੀ ਸਕੀਮਾਂ ਦੀ ਵੀ ਗੱਲ ਕੀਤੀ ਹੈ ਜੇ ਗੱਲ ਕਰੀਏ ਸਿਹਤ ਦੀ ਗੱਲ ਕਰੀਏ ਤਾਂ ਵਿਦੇਸ਼ਾਂ ਦੇ ਵਿੱਚ ਵੀ ਸਿਹਤ ਸਹੂਲਤਾਵਾਂ ਫਰੀ ਮਿਲਦੀਆਂ ਨੇ ਜਿਹੜੇ ਦੁਨੀਆ ਦੇ ਵਿਕਸਿਤ ਮੁਲਕ ਨੇ ਪਰ ਜੇ ਆਪਾਂ ਹੁਣ ਪੰਜਾਬ ਦੇ ਅੱਜ ਦੇ ਜੋ ਆਪਾਂ ਮਤਲਬ ਕਿ ਭਖ ਦੇ ਮਸਲੇ ਦੇ ਉੱਤੇ ਆਈਏ ਇਸ ਸੰਦਰਭ ਦੇ ਵਿੱਚ ਤਾਂ ਆਪਾਂ ਅੱਜ ਜੋ ਵੱਡੀ ਖਬਰ ਜੋ ਅੱਜ ਦੀ ਬ੍ਰੇਕਿੰਗ ਨਿਊਜ਼ ਜੋ ਸਾਹਮਣੇ ਆਈ ਸੀ ਉਹ ਇਹ ਸੀ ਕਿ ਬਾਬਾ ਫਰੀਦ ਯੂਨੀਵਰਸਿਟੀ ਫਰੀਦਕੋਟ ਦੇ ਜੋ VC ਸੀਗੇ ਜਿਨ੍ਹਾਂ ਦਾ ਪਹਿਲਾਂ ਰੋਲਾ ਚੱਲਿਆ ਸੀਗਾ ਜੋ ਸਿਹਤ ਮੰਤਰੀ ਜੋੜੇ ਮਾਜਰਾ ਵੱਲੋਂ ਉਹਨਾਂ ਨੂੰ ਇੱਕ ਗੰਦੇ ਗੱਦੇ ਦੇ ਉੱਤੇ ਪਾ ਦਿੱਤਾ ਗਿਆ ਸੀ ਉਹਨਾਂ ਦਾ ਅੱਜ ਅਸਤੀਫਾ ਮਨਜ਼ੂਰ ਹੋ ਗਿਆ ਇਸ ਸਾਰੀ ਘਟਨਾ ਨੂੰ ਤੁਸੀਂ ਪੰਜਾਬ ਦੇ ਸੁਧਾਰ ਵਾਲੇ ਪੱਖੇ ਦੇਖਦੇ ਹੋ ਜਾਂ VC ਦੇ ਇਸ ਅਸਤੀਫੇ ਨੂੰ ਮਨਜ਼ੂਰ ਹੋਣਾ ਪੰਜਾਬ ਦੇ ਕਿਸੇ ਘਾਟੇ 'ਚ ਦੇਖਦੇ ਹੋ ਦੇਖੋ ਪੰਜਾਬ 'ਤੇ ਫਿਰ ਇਸ ਤਰ੍ਹਾਂ ਘਾਟੇ 'ਚ ਹੀ ਰਹੇਗਾ ਜੇ ਹਰ ਮਹਿਕਮੇ 'ਚ ਇਹਨਾਂ ਦੇ ਮੰਤਰੀ ਜਾ ਕੇ ਅਤੇ ਦਖਲ ਅੰਦਾਜ਼ੀ ਲੋੜ ਤੋਂ ਵੱਧ ਕਰਨਗੇ ਜਿਹੜਾ ਵੀ ਕਿਸੇ ਪੋਜੀਸ਼ਨ 'ਤੇ ਪਹੁੰਚਿਆ ਆ ਜਿਵੇਂ ਇੱਕ ਡਾਕਟਰ ਬਣਨਾ ਪਹਿਲਾਂ ਮੈਡੀਕਲ ਪੜ੍ਹਨਾ ਫਿਰ MBBS ਕਰਨੀ ਫਿਰ MD ਕਰਨੀ ਫਿਰ ਸਰਕਾਰੀ ਨੌਕਰੀ ਲੈਣ ਤੋਂ ਬਾਅਦ ਉੱਥੇ ਤਰੱਕੀਆਂ ਪਾ ਕੇ ਐਡੀ ਉੱਚੀ ਥਾਂ 'ਤੇ ਪਹੁੰਚਣਾ ਇਹ ਸੌਖਾ ਨਹੀਂ ਹੈਗਾ ਪੇਰੈਂਟਸ ਦਾ ਵੀ ਬੜਾ ਪੈਸਾ ਲੱਗਦਾ ਔਰ ਬੱਚੇ ਦੀ ਵੀ ਬੜੀ ਮਿਹਨਤ ਲੱਗਦੀ ਆ ਸੋ ਇੰਨੀ ਮਿਹਨਤ ਤੋਂ ਬਾਅਦ ਜਦੋਂ ਪਰਫੈਕਟ ਹੋਏ ਆ ਅਤੇ ਉਦੋਂ ਸਾਡੇ ਮੰਤਰੀ ਜਾ ਕੇ ਛੋਟੀ ਛੋਟੀ ਗੱਲ 'ਤੇ ਉਹਨਾਂ ਨੂੰ ਝਿੜਕਣ ਝੰਬਣ ਦੀ ਕੋਸ਼ਿਸ਼ ਕਰਨਗੇ ਇਹ ਮਾਸਤੇ ਕਿਤੇ ਵੀ ਨਹੀਂ ਚੱਲਣਾ ਔਰ ਨਾ ਇਹ ਚੱਲਣਾ ਚਾਹੀਦਾ ਆ ਉਹਦੇ ਨਾਲ ਨਿਸ਼ਚਿਤ ਰੂਪ 'ਚ ਜੇ ਕਿਸੇ ਹੋਰ ਵੀ ਮਹਿਕਮੇ 'ਚ ਜਾ ਕੇ ਕਰਨਗੇ ਤਾਂ ਸਰਕਾਰ ਜਿਹੜੀ ਆ ਘਾਟੇ 'ਚ ਰਹੇਗੀ ਸਰਕਾਰ ਦੀ ਇਹ ਜਿਹੜੀ ਕੰਮ ਗੱਲ ਆ ਇਹ ਬਿਲਕੁਲ ਨਿੰਦਣਯੋਗ ਹੋਏਗੀ ਇਹਨੂੰ ਸਲਾਹਿਆ ਨਹੀਂ ਜਾ ਸਕਦਾ ਕਿ VC ਨੇ ਜੇ ਅਸਤੀਫਾ ਦੇ ਦਿੱਤਾ ਔਰ ਬੜੇ ਦਿਨ ਇਹਦੇ 'ਤੇ ਭਗਵੰਤ ਮਾਨ ਹੋਰਾਂ ਵੱਲੋਂ ਪ੍ਰੈਸ਼ਰ ਪੈਂਦਾ ਰਿਹਾ ਕਿ ਨਾ ਮਨਜ਼ੂਰ ਹੋਵੇ ਪਰ ਅਲਟੀਮੇਟਲੀ VC ਸਾਹਿਬ ਦੇ ਪਿੱਛੇ ਵੀ ਬਹੁਤ ਸਾਰੀ ਜਿਹੜੀਆਂ ਮੈਡੀਕਲ ਐਸੋਸੀਏਸ਼ਨਸ ਹੈਗੀਆਂ ਉਹਨਾਂ ਦਾ ਜ਼ੋਰ ਸੀ ਵੀ ਇਹ ਇਸ ਤਰ੍ਹਾਂ ਵਾਪਸ ਨਹੀਂ ਮੁੜਿਆ ਜਾ ਸਕਦਾ ਇਹ ਮੈਂ ਗੱਲ ਇੱਕ ਹਫ਼ਤਾ ਪਹਿਲਾਂ ਕੀਤੀ ਸੀ ਕਿ ਜੇ VC ਵੀ ਵਾਪਸ ਮੁੜਦੇ ਆ ਤਾਂ ਉਹਨਾਂ ਦੀ ਵੀ ਹੱਤਕ ਆ ਅਤੇ ਉਹ ਹੱਤਕ ਨਹੀਂ ਚਾਹੁਣਗੇ ਕਿਉਂਕਿ ਡਾਕਟਰਾਂ ਨੇ ਜਿਹੜਾ ਕੰਮ ਕਰ ਲੈਣਾ ਜਿਹੜਾ ਟੀਚਰਾਂ ਨੇ ਕੰਮ ਕਰ ਲੈਣਾ ਉਹ ਮੰਤਰੀਆਂ ਨੇ ਨਹੀਂ ਕਰ ਸਕਣਾ ਉਹ ਉਸ ਦਿਨ ਹੀ ਮਜ਼ਾਕ ਉੱਡਿਆ ਸੀ ਚਲੋ VC ਹੁਣ ਗੱਦੇ ਵਿਛਾ ਲਏਗਾ ਅਤੇ ਜੌੜਾ ਮਾਜਰਾ ਹੁਣ ਓਪਰੇਸ਼ਨ ਕਰ ਲਏਗਾ ਇਹ ਤੰਗ ਸੀ ਇਸ ਸਰਕਾਰ 'ਤੇ ਕਿਉਂਕਿ ਜੌੜਾ ਮਾਜਰਾ ਓਪਰੇਸ਼ਨ ਨਹੀਂ ਕਰ ਸਕਦੇ ਅਤੇ VC ਸਾਹਿਬ ਜਿਹੜੇ ਉਹ ਗੱਦੇ ਨਹੀਂ ਵਿਛਾ ਸਕਦੇ ਸੋ ਜਿਹਦਾ ਕੰਮ ਆ ਨਾ ਜਿਸ ਦਾ ਕੰਮ ਉਸੀ ਕੋ ਸੱਜ ਇਹ ਇਸ ਤਰ੍ਹਾਂ ਇਹਨਾਂ ਨੂੰ ਨਹੀਂ ਕਰਨਾ ਚਾਹੀਦਾ ਇਹਨਾਂ ਨੂੰ ਆਪਣੇ ਮੰਤਰੀਆਂ ਦੀ ਬਰੀਫਿੰਗ ਕਰਨੀ ਚਾਹੀਦੀ ਹੈ ਆਪਣੇ ਵਿਧਾਇਕਾਂ ਦੀ ਬਰੀਫਿੰਗ ਕਰਨੀ ਚਾਹੀਦੀ ਆ ਕੋਈ ਨਾ ਕੋਈ ਇਹਨਾਂ ਦਾ ਕੈਂਪ ਲਾਵੇ ਉਹ 'ਚ ਕੰਪੇਨ ਸ਼ੁਰੂ ਕਰਨਾ ਕਿ ਤੁਸੀਂ ਕਿੱਦਾਂ ਵਿਚਰਨਾ ਹੈਗਾ ਕਿੱਦਾਂ ਕੰਮ ਕਰਨਾ ਸੋ ਇਹ ਆਪਣੇ ਆਪ ਹੀ ਥੋੜ੍ਹਾ ਵਕਤ ਲੈਣਗੇ ਇਮਚਿਓਰ ਹੈਗੇ ਨੇ ਅਜੇ ਅਤੇ ਮਚਿਓਰਟੀ ਆਉਂਦਿਆਂ ਵਕਤ ਲੱਗੇਗਾ ਜੀ ਇੰਦਰ ਵਿਰਕ ਮੈਮ ਤੁਸੀਂ ਆਪਣੇ ਕੀਮਤੀ ਵਿਚਾਰ ਅਤੇ ਆਪਣਾ ਕੀਮਤੀ ਸਮਾਂ ਸਾਡੇ ਦਰਸ਼ਕਾਂ ਨੂੰ ਦਿੰਦੇ ਹੋ ਤੁਹਾਡਾ ਤਹਿ ਦਿਲੋਂ ਧੰਨਵਾਦ ਸ਼ੁਕਰੀਆ ਸ਼ੁਕਰੀਆ ਤਾਂ ਵਿਨਿੰਗ ਪੰਜਾਬ ਦੇਖ ਰਹੇ ਦਰਸ਼ਕਾਂ ਤੋਂ ਇਜਾਜ਼ਤ ਲਵਾਂਗੇ ਅਤੇ ਇਸੇ ਤਰੀਕੇ ਨਾਲ ਹਰ ਪੱਖ ਦਾ ਮਸਲਾ ਦਿਨ ਦਾ ਤੁਹਾਡੇ ਅੱਗੇ ਲੈ ਕੇ ਹਾਜ਼ਰ ਹੋਵਾਂਗੇ ਦੇਖਦੇ ਰਹੋ ਵਿਨਿੰਗ ਪੰਜਾਬ